बिस्मिल्लाहिर्रहमानिर्रहीम, अस्सलाम वालेकुम मेरे बहन भाइयों, अल्लाह तुम खुश रखे, शादोबाद रखे। इस प्यारी दुआ ना आज ब्लॉग शुरू कर दी, शुरू करने पहले छोटी जी रिक्वेस्ट कर दी, फैमिली ब्लॉग चैनल की तुम सबसक्राइब करो, बेल आइकन का बटन जरूर प्रेस करो कि साड़ी हर वीडियो का नोटिफिकेशन मेरे भरावों तक बरवकत पहुँचता रहे। अज की वीडियो कुछ इस तरह की है कि मैं चलनी बाजार, बाजार चल रही हूँ, बाजार जो भी हम अब काम करूँगी तो अपने भैन भरावों के शेयर करूँगी। तो ऐशा बेटी बनाऊगी सब्जी बना के रखी हुई है कि ऐशा देबू ने कल कद्दू शरीफ जो कट के तो बकरियां कुछ पा दते, कोई सही से निकले से असी अपने खाने वास्ते जो कट ले सके। कद्दू शरीफ ठंडे होंगे तो ये ना भी बकरियां कुछ कट के पाते सके। तो मेरे भैन बेई बच्चे कुछ कहें कद्दू शरीफ तुम क्यों कहने क्योंकि साढ़े नबी पाक सल्लल्लाहु अलैहि वसल्लम ये बहुत पसंद से सब्जी, उन्होंने फेवरेट सी सब्जी ये, इस वास्ते इन कद्दू शरीफ कहें। तो हूँ ऐशा बेटी सब्जी बना हांडी बना लूगी, तो मैं चली हूँ बाजार, बाजार चल रही हूँ, जो जो काम करूँगी तो मैं अपने भैन भरावों के नाल शेयर करूँगी। अल्लाह पाक तंदुरुस्ती दे, सेहत दे। ऐशा मेरा पंगे लै रही है पंगे लै रही मैंने ऐशा, तो मैं चल रही हूँ बाजार, तो फिर मैं नाल जो काम कर दी दिखाई ना, तो ऐशा बना लेंगी हांडी, तुम हांडी बना लियो, ठीक है ना, हांडी बनानी है क्योंकि मेरे भैन भाई अज हांडी मैं नहीं बनानी, अज ऐशा ने बनानी। अज बाजार जरा मैं कम चली है ना मेरे भैन भाई, ये काफ़ी दिन हो गए आ, मैं बदल काफ़ी बनाते हम फिर बदल बने आऊँगा, ये बदल के मैं इन्हों दग दग दूसरा धुप लाइनी हूँ, धुप ला के फिर इन्होंने चक लें, धुप लाइनी हूँ फिर चक लेनी है, तो इन्होंने चली हम मैं पसवाऊँ तो चक्की से लै जाने हूँ। छुट्टियाँ हो गई मुहर्रम का करके भी दुकाना खुले है, तो हम खुल गई हुई हैं, इन्होंने लैके जानी है जाके फिर उन्हें पक लेनी है, जिमें मिर्चा पीसनिया चक्की दे आई हैं, तो मिर्चा का मिर्चा पीस जाए क्यों क्योंकि मेहमान आने से थोड़ा जहा मैं कप तो गिलासा की जरूरत सी, तो मैं हम भाई की दुकान पर आ गई हूँ। माशाल्लाह अल्लाह पाक इन्हों की कारोबार से बरकत पावे, तला तला इन्हों इजाफा दे, हम इतों लैनी हाँ कप गिलास देखती हाँ, जो मैं पसंद आते फिर मैं लैनी हाँ लैके, तो फिर चलते हैं घर। ऐशा देबू ने जाना से जो अपने काम जाना से अपने काम चल गए, मैं अपने जोड़े करने वाले मेरे अपने करने वाले जो मैं अपने काम करूँगी क्योंकि मेहमान घर में आने हैं, तो जहर घर के ना हो तो फिर बंद बहुत हई अफियाई होंगी है, तो हम अपने घर लैके चल लेंगे, तो फिर जो जाऊँगी जो पसंद करूँगी मैं अपने भैन भरावों के नाल जाकर जरूर शेयर करूँगी। माशाल्लाह बाजार हो के आ गई क्योंकि साहब बहुत ज़्यादा चढ़ गया, फिर तुर तुर के आई हूँ, फिर रास्ते चो आके भैन भैन के कोल पानी पीता, पानी पी के रास्ते फिर मैं गल तुर आई, तो हम देखो मैं घर पहुँच चुकी नायब फातिमा, देखो आंदे वोरी मम्मा ने है ना सुरमा सुरमा पा के नुआ के है, तो अद्धा कि मूँह जो अखा उखा कालिया की हुई अद्धी की पूंजन हाँ जी, मेरे भैन भाई कई बीच मीट करते थे, तो तुम ना ये लाने मंजे तो इन्हें पाने तो भैन भाई ये बिल्कुल ए मुलायम मंजा वा, बिल्कुल एदा सॉफ्ट मंजा, इन्हें सख्त नहीं है क्योंकि यदा एक सैड तो देखो इधरों सिर नहीं बैठा, इदा मंजे तो बच्चे पाना चाहिए वा, तो बच्चे का जो ये घूमता फिरता वा तो बच्चे का सिर जो एक सैड का बैठ जाता वा, इधर ना बैठा हो सिर नहीं एक सैड तो बैठा, इन्हें ता से मंजी तो सीटी का वा तो सिर बैठे क्योंकि हूँ थले नीचे कुछ शायद नहीं रख दे सकते, माशाला हुशियार हुई है, तो यह सिर नहीं बनना है, छे माह तक बच्चे का सिर बनता वा, तो इस वास्ते मंजी से पाई देता, ऐदा ही मेरी चोनी ऐदा ही है, घर पहुँच चुकी हूँ, तो ममन दानिश भी घूम फिर वा कि दादी खरे मेरे लिए कुछ है लैके आई, मैं बहुत तुर तुर के आना मैं मसाने का समान चक के लैके आई, मैं कुछ नहीं होर लैके आई है, तो मैं घर आ गई हूँ हूँ ऐसा बेटी देखते हैं हमने भी खाना तैयार कर लिया, मैं कह के गई सी जाती मैं बेटा दादा दादा जल्दी जल्दी खाना तैयार कर लें, तो शुक्र अल्हम्दुलिल्लाह जो काम मेरे करने वाले थे मैं अपने काम कर। अच्छा जी हम मैं चलो जो समान लिया थोड़ा जहाँ मैं अपने भैन भरावों के नाल शेयर कर लव दिखा लव, तो जी खाना बना रही है तो मैं अपने भैन भरावों से शेयर कर दी करती हूँ बना की कुछ बना रही है, तो यह है चार किलो मिर्चा, तो ये एक भाजी है इतनी, तो दो किलो मिर्चा वोदिया वा एक पसवा लिया मिर्चा इन कौड़िया मिर्चा मैं महक चढ़ता है ना मिर्चा का,
ਤੇ ਹੁਣ ਫਿਰ ਲੈ ਕੇ ਜਾਨੀ ਆ ਉਹਦੇ ਕੋਲ 2 ਕਿਲੋ ਮਿਰਚਾਂ ਉਹ ਆਪਣੀ ਰੱਖ ਲੂਗੀ 2 ਕਿਲੋ ਮੈਂ ਰੱਖ ਲੂਗੀ ਕਿਉਂਕਿ 4 ਕਿਲੋ ਮਿਰਚਾਂ ਵਾ 2 ਕਿਲੋ ਬਾਜੀ ਦੀਆਂ 2 ਕਿਲੋ ਮਿਰਚਾਂ ਤੇ ਇੱਕ ਦੂਜੇ ਭੈਣ ਭਰਾ ਦੇ ਵੀ ਕੰਮ ਆਉਣਾ ਚਾਹੀਦਾ ਵਾ ਉਹ ਕਹਿੰਦੀ ਬਾਜੀ ਤੂੰ ਬਾਜ਼ਾਰ ਜਾਣਾ ਤੇ ਮੇਰੀਆਂ ਵੀ ਨਾਲ ਹੀ ਭੇਜ ਦੇ ਉਹਨਾਂ ਦੀ ਵੀ ਨਾਲ ਭੇਜ ਲੈਂਦੀਆਂ ਵਾ ਤੇ ਦੁਕਾਨ ਤੇ ਲੈ ਜਾਂਦੇ ਆ ਕੰਡੇ ਤੇ ਤਲਾ ਕੇ 2 ਕਿਲੋ ਉਹਨਾਂ ਦੀ ਅਲੱਗ ਹੋ ਜਾਣਗੀਆਂ 2 ਕਿਲੋ ਸਾਡੀਆਂ ਅਲੱਗ ਹੋ ਜਾਣਗੀਆਂ ਤੇ ਨਾ ਪਰੇਸ਼ਾਨੀ ਨਾ ਟੈਨਸ਼ਨ ਤੋਲ ਕੇ ਤੇ ਉਹਦੀਆਂ ਵੀ ਲੈਦਾ ਹੋ ਜਾਣਗੀਆਂ ਮੇਰੀਆਂ ਸਾਡੀਆਂ ਲੈਦਾ ਹੋ ਜਾਣਗੀਆਂ ਸੋ ਬਾਜੀ ਨੇ ਫਿਰ ਜਾ ਕੇ ਦੇਖ ਕੇ ਆਉਂਦੀ ਤੇ ਜਿਹੜੀਆਂ ਚੀਜ਼ਾਂ ਲਿਆਉਂਦੀ ਮੈਂ ਵੀ ਆਪਣੇ ਭੈਣ ਭਰਾਵਾਂ ਸ਼ੇਅਰ ਕਰਦੀ ਹਾਂ ਇੱਕ ਕੰਘੀ ਤੇ ਇੱਕ ਕੰਘਾ ਲੈ ਕੇ ਆਉਂਦਾ ਵਾ ਸਾਡੇ ਇਸਤੇਮਾਲ ਕਰਨ ਵਾਸਤੇ ਦੋ ਚੀਜ਼ਾਂ ਇਹ ਲੈਂਦੀ ਹਾਂ ਮੇਰੇ ਭੈਣ ਬਈਆ ਜਿੱਦਾਂ ਮਹਿਮਾਨ ਆਏ ਆ ਤੇ ਬਹੁਤ ਹੀ ਵੀ ਨਾ ਤੰਗੀ ਬਣੀ ਹੋਈ ਸੀਗੀ ਕਿਉਂਕਿ ਚਮਚੀਆਂ ਨਹੀਂ ਸੀਗੀਆਂ ਹੈਗੀਆਂ ਤੇ ਫਿਰ ਅਸੀਂ ਨਾਲ ਮਸਾਇਆਂ ਦੇ ਫੜੀਆਂ ਨਾਲ ਮਸਾਇਆਂ ਦੀ ਚਮਚੀਆਂ ਫੜੀਆਂ ਤੇ ਫਿਰ ਜਾ ਕੇ ਤੇ ਮੈਂ ਮਹਿਮਾਨਾਂ ਨੂੰ ਖਾਣਾ ਦਿੱਤਾ ਤੇ ਹੁਣ ਲੈ ਕੇ ਆਈਆਂ ਦੇਖੋ 12 ਚਮਚੀਆਂ ਮਸਲਾ ਸੀ ਇਹਦੀਆਂ 12 ਚਮਚੀਆਂ ਤੇ ਪੂਰੀਆਂ 12 ਚਮਚੀਆਂ ਲੈ ਕੇ ਆਈਆਂ ਤੇ ਭੈਣ ਭਰਾਵਾਂ ਦੇ ਆਇਆਂ ਗਿਆ ਫਿਰ ਜ਼ਰੂਰਤ ਪੈਂਦੀ ਹੈ ਇਹ ਪੂਰੀਆਂ 12 ਚਮਚੀਆਂ ਮਸਲਾ ਤੇ ਕੋਈ ਮਹਿਮਾਨ ਤਾਂ ਆਇਆ ਗਿਆ ਹੁਣ ਰਹਿਣਾ ਹੀ ਤੁਰੇ ਰਹਿਣੇ ਭੈਣ ਭਰਾ ਮਹਿਮਾਨ ਤਾਂ ਤੇ ਇਹ 12 ਚਮਚੀਆਂ ਲੈ ਕੇ ਆਈ ਘਰ ਵਾਸਤੇ ਤਾਂ ਜ਼ਰੂਰਤ ਪੈਂਦੀ ਆ ਪਿੰਨੇ ਜਿਹੜੀ ਸ਼ਾਇਦ ਨਾ ਹੋਵੇ ਘਰ ਵਿੱਚ ਤਾਂ ਉਹਦਾ ਵਕਤ ਪਿਆ ਹੁੰਦਾ ਵਾ ਅਤੇ ਮੈਨੂੰ ਚੀਜ਼ਾਂ ਬਹੁਤ ਜ਼ਰੂਰੀ ਸੀਗੀਆਂ ਲਿਆਉਣੀਆਂ ਇਹ ਅਤੇ ਚਾਹੀਦੀਆਂ ਵੀ ਸੀਗੀਆਂ ਅਤੇ ਇਸ ਵਾਸਤੇ ਫਿਰ ਮੈਂ ਲੈ ਕੇ ਆਈ ਲੈ ਕੇ ਆਈ ਹਾਂ ਚਾਬੀਆਂ ਮਾਉਣ ਵਾਸਤੇ ਚੱਲਾ ਇੱਕ ਤਾਲਾ ਵੀ ਲੈ ਕੇ ਆਈ ਹਾਂ ਮੈਂ ਤਾਲਾ ਵੀ ਰੱਖਣੀ ਆਪਣੇ ਭੈਣ ਤੋਂ ਲੈ ਕੇ ਆਈ ਹਾਂ 6 ਕੱਪ ਇੱਕ ਰੰਗ ਦੇ ਲੈ ਕੇ ਆਈ ਹਾਂ ਕਿਉਂਕਿ ਮਿਸਤਰੀਆਂ ਜਿਹੜੇ ਅੱਗੇ ਲਿਆਉਂਦੇ ਸੀ 12 ਕੱਪ ਉਹ ਤਾਂ ਮਿਸਤਰੀਆਂ ਮਜ਼ਦੂਰ ਚਾਹ ਦੇ ਕੇ ਉਹਨਾਂ ਨੇ ਕਿਸੇ ਡੰਡੀ ਤੋੜਤੀ ਕਿਸੇ ਕੁਛ ਕਰਤਾ ਕਿਸੇ ਕੁਛ ਕਰਤਾ ਉਹਨਾਂ ਨੇ ਵਿਚਾਰਿਆਂ ਨੂੰ ਮਸ਼ੀਨ ਕਰ ਦਿੱਤਾ ਕੱਪਾਂ ਗਲਾਸਾਂ ਨੂੰ ਸਾਰਿਆਂ ਨੂੰ ਅਤੇ 2 ਕੱਪ ਇਹ ਵਾਲੇ 6 ਕੱਪ ਇਹ ਵਾ ਅਤੇ 6 ਕੱਪ ਨਾ ਇਹ ਵਾਲੇ 3 ਕੱਪ ਇਹ ਡਿਜ਼ਾਇਨ ਲੈਦਾ ਵਾ ਉਹ ਖਿਆਲ ਲੈਦਾ ਵਾ ਬਾਰਾਂ ਕੱਪ ਲਿਆਉਂਦੇ ਕਿਉਂਕਿ ਘਰ ਵਿੱਚ ਜ਼ਿਆਦਾ ਵੀ ਮਹਿਮਾਨ ਆ ਸਕਦੇ ਆ ਫਿਰ ਬੰਦਾ ਇਸਤੇਮਾਲ ਤਾਂ ਕਰ ਲੈਂਦਾ ਨਾ ਇਹ ਲਿਆਉਂਦੇ ਮੈਂ 8 ਡੱਬੇ ਮੈਂ ਕੱਟ ਕੱਟ ਕੇ ਸਾਰੇ ਰੱਖਦੀ ਹਾਂ ਇੱਥੇ 8 ਡੱਬੇ ਲੈ ਕੇ ਆਉਂਦੇ ਕਿਉਂਕਿ ਲਾ ਟੋਕਰੀ ਹੈਗੀ ਉਹਦੇ ਵਿੱਚ ਨਾ ਮਸਾਲੇ ਵਗੈਰਾ ਇਸ ਤਰ੍ਹਾਂ ਦੇ ਸਾਰੀਆਂ ਚੀਜ਼ਾਂ ਪਾ ਕੇ ਰੱਖ ਦਿੰਦਾ ਵਾ ਇਹ 8 ਡੱਬੇ ਲੈ ਕੇ ਆਉਂਦੇ ਉਹ ਟੋਕਰੀ ਦੇ ਵਿੱਚ ਸਾਰੇ ਸੈੱਟ ਕਰੂੰਗੀ ਇਹ ਲੈ ਕੇ ਆਉਂਦੀ ਆ ਮਹਿਮਾਨਾਂ ਆਇਆਂਗੇ ਆਉਂਦੇ ਅੱਗੇ ਨਿੰਬੂ ਵਗੈਰਾ ਬਿਸਕੁਟ ਇੱਦਾਂ ਡਿਸ਼ ਦੇ ਵਿੱਚ ਇਹਨਾਂ ਰੱਖ ਦਿੰਦਾ ਵਾ ਗੋਲ ਮੋਲਾ ਗੋਲ ਤੈਰੇ ਦੇ ਵਿੱਚ ਅਤੇ ਫਿਰ ਮਹਿਮਾਨਾਂ ਦੇ ਅੱਗੇ ਆਇਆਂਗਾ ਰੱਖ ਦਿੰਦਾ ਵਾ ਕਿਉਂਕਿ ਇਹਦੀ ਬਹੁਤ ਜ਼ਰੂਰਤ ਸੀ ਇਹ ਲੈ ਕੇ ਆਉਂਦੀ ਹੈ ਅਤੇ 6 ਲਿਆਉਂਦੇ ਨੇ ਗਲਾਸ ਕਿਉਂਕਿ 6 ਅੱਗੇ ਦੇ ਨਾਲ ਦੇ ਲਿਆਉਂਦੇ ਸੀ ਉਹਨਾਂ ਵਿੱਚੋਂ ਕਾਫੀ ਇਹਨਾਂ ਨੇ 2-3 ਤੋੜ ਦਿੱਤੇ ਆ ਅਤੇ 4 ਕੀ ਬਚੇ ਮੈਂ ਫਿਰ ਉਹਨਾਂ ਦੇ ਨਾਲ ਦੇ ਲੈ ਆਉਂਦੇ ਮੈਂ ਕਿਹਾ ਚਲੋ ਵੀ ਇਹਨਾਂ ਫਿਰ ਉਹ ਜਿਹੜੇ ਪਏ ਨਾਲ ਉਹ ਵੀ ਇਹਦੇ ਨਾਲ ਹੀ ਲੱਗ ਜਾਣਗੇ ਲੈ ਲੈ ਡਿਜ਼ਾਇਨ ਲਿਆਉਂਗੀ ਫਿਰ ਲੈ ਲੈ ਦਾ ਕੱਪ ਗਲਾਸ ਹੋ ਜਾਣੇ ਅਤੇ 6 ਲਿਆਉਂਦੇ ਇਹ ਵਾਲੇ ਗਲਾਸ ਉਮੀਦ ਆ ਮੇਰੇ ਮਹਿਰਮਾਈਆਂ ਨੂੰ ਮੇਰੀਆਂ ਚੀਜ਼ਾਂ ਲਿਆਉਂਦੀਆਂ ਪਸੰਦ ਆਉਣ ਆਈਆਂ ਹੋਣਗੀਆਂ ਪਰ ਬਈ ਇਹਨਾਂ ਦੀ ਤਾਂ ਜ਼ਰੂਰਤ ਬਹੁਤ ਜ਼ਿਆਦਾ ਪੈਂਦੀ 6 ਗਲਾਸ ਲੈ ਮੈਂ ਸਾਰੇ ਨੂੰ ਕੱਢ ਕੇ ਤਾਂ ਦਿਖਾਉਣ ਲੱਗੀ ਹਾਂ ਕਿ ਮੇਰੇ ਭੈਣ ਭਰਾ ਇਹ ਨਾ ਕਹਿਣ ਵੀ ਹੈ ਨਾ 1-2 ਗਲਾਸ ਕੱਢ ਕੇ ਦਿਖਾ ਕੇ ਬਸ ਕੀਤੀ ਅਤੇ ਚੀਜ਼ਾਂ ਜਿਹੜੀ ਲਿਆਉਂਦੀਆਂ ਸੀਗੀਆਂ ਇਹ ਸਾਰੀਆਂ ਆਪਣੇ ਭੈਣ ਭਰਾਵਾਂ ਦੇ ਨਾਲ ਮੈਂ ਸ਼ੇਅਰ ਕਰ ਦਿੱਤੀਆਂ ਅਤੇ ਕਿਉਂਕਿ ਇਹ ਮਿਰਚਾਂ ਵਾਲਾ ਕੰਮ ਛੋਟਾ ਜਿਹਾ ਇਹ ਮੈਨੂੰ ਹੀ ਕਰਨਾ ਪੈਣਾ ਸੀ ਯਸ਼ਾ ਦੇ ਬੂਝੋ ਜਾਂਦੇ ਸੀ ਬਾਜ਼ਾਰ ਉਹ ਚੇਤਾ ਭੁੱਲ ਲੈਂਦੇ ਸੀਗੇ ਅਤੇ ਮੈਂ ਤਾਂ ਸਕਾ ਸਕਾ ਥੱਕ ਗਈ ਸੀ ਉਹਨੂੰ ਅਤੇ ਫਿਰ ਕਿਉਂਕਿ ਸੌਣ ਭਾਦੋ ਦਾ ਮਹੀਨਾ ਬਾਰਿਸ਼ਾਂ ਦਾ ਮਹੀਨਾ ਵਾ ਉਹ ਮੈਂ ਰਾਤ ਦਿਨੇ ਸਕਾ ਕੇ ਰੱਖਦੀ ਸੀ ਰਾਤ ਨੂੰ ਫਿਰ ਗਿੱਲੀਆਂ ਹੋ ਜਾਂਦੀਆਂ ਸੀ ਸਿਬ ਸਿਬ ਕਰਨ ਲੱਗ ਪੈਂਦੀਆਂ ਅੱਜ ਮੈਂ ਧੁੱਪ ਲਵਾ ਕੇ ਦਸਤੀ ਚੱਕ ਕੇ ਲੈ ਗਈ ਅਤੇ ਮੇਰੇ ਭੈਣ ਬਈ ਪੀਸ ਗਈ ਹਾਂ ਅਤੇ ਇਹ ਕੰਮ ਮੇਰੇ ਕਰਨ ਵਾਲੇ ਸੀ ਅੱਜ ਤਾਂ ਨਹੀਂ ਸੀ ਕਰਨਾ ਹੈਗਾ ਅਤੇ ਫਿਰ ਮੈਨੂੰ ਆਪ ਨੂੰ ਖੁਦ ਸ਼ਹਿਰ ਬਾਜ਼ਾਰ ਜਾਣਾ ਪੈਣਾ ਸੀ ਕਿਉਂਕਿ ਇਹਦੀ ਜ਼ਰੂਰਤ ਜ਼ਰੂਰੀ ਆ ਅਤੇ ਹੁਣ ਫਿਰ ਜਿਹੜਾ ਆਸ਼ਾ ਬੇਟੀ ਖਾਣੇ ਜੋ ਤਿਆਰ ਕਰਦੀ ਆ ਮੈਂ ਆਪਣੇ ਭੈਣ ਭਰਾਵਾਂ ਨੂੰ ਆਸ਼ਾ ਨੇ ਚਿੱਟੇ ਚਣੇ ਭੇਜਤੇ ਆ ਇਹ ਦਹੀਂ ਭੱਲੇ ਬਣਾਉਣੇ ਹਾਂਜੀ ਦਹੀਂ ਭੱਲਿਆਂ ਵਾਸਤੇ ਭੇਜਤੇ ਹੋਏ ਹੁਣ ਇਹਨਾਂ ਦਹੀਂ ਭੱਲਿਆਂ ਬਾਲੂ ਵੀ ਖਾਣ ਜੀ ਕੱਢ ਕੇ ਮੈਂ ਉੱਥੇ ਰੱਖ ਦੂੰਗੀ ਫ੍ਰਿਜ 'ਚ ਅੱਛਾ ਜੀ ਮੈਂ ਹੁਣ ਦੇਖਣ ਲੱਗੀ ਹਾਂ
ਫਰੀ ਐ ਸੇ ਬੇਟੀ ਸਾਲਰ ਮਾਸ਼ਾਅੱਲਾ ਪੱਕੇ ਤਿਆਰੀ ਹੋ ਚੱਲਾ ਵਾ ਅਤੇ ਦੂਸਰੀ ਬਣਾਏ ਮਾਸ਼ਾਅੱਲਾ ਬਹੁਤ ਪਿਆਰੇ ਬਣ ਜਾਣੇ ਅਤੇ ਠੰਡੇ ਹੁੰਦੇ ਖਾਣੇ ਵਾਸਤੇ ਵੀ ਬਹੁਤ ਅੱਛੇ ਲੱਗਦੇ ਅਤੇ ਖਾਣਾ ਵੀ ਬਣ ਚੱਲਾ ਵਾ ਜਲਦੀ ਜਲਦੀ ਲਿਆਉਣ ਤੋਂ ਪਹਿਲੇ ਐਸ਼ਾ ਬੇਟੀ ਨੂੰ ਖਾਣਾ ਤਿਆਰ ਕਰਨ ਲਈ ਅਤੇ ਹੁਣ ਜਿਹੜੀ ਆਟਾ ਗੁੰਨ ਕੇ ਰੋਟੀ ਬਣਾ ਲੈਂਦੇ ਆ ਰੋਟੀ ਬਣ ਜਾਂਦੀ ਹੈ ਖਾ ਲੈਂਦੇ ਹਾਂ ਅਤੇ ਜਿਹੜੇ ਜਿਹੜੇ ਆਪਣੇ ਕੰਮ ਕਰਨ ਵਾਲੇ ਆਪਣੇ ਕੰਮ ਕਰ ਲੈਂਦੇ ਹਾਂ ਅਤੇ ਅੱਛਾ ਜੀ ਇਹ ਸੀ ਸਾਡੀ ਅੱਜ ਦੀ ਵੀਡੀਓ ਅਗਰ ਜੇ ਮੇਰੇ ਭੈਣ ਭਾਈਆਂ ਨੂੰ ਪਸੰਦ ਆਈ ਹੋਵੇ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਕਮੈਂਟ ਸੈਂਡ ਜ਼ਰੂਰ ਤੁਸੀਂ ਆਪਣੀਆਂ ਦੁਆਵਾਂ ਸੈਂਡ ਹੋਏ ਯਾਦ ਰੱਖਿਓ ਅਸੀਂ ਵੀ ਆਪਣੇ ਭੈਣ ਭਰਾਵਾਂ ਨੂੰ ਹਰ ਟਾਈਮ ਯਾਦ ਰੱਖਦੇ ਅੱਲਾ ਪਾਕ ਮੇਰੇ ਭੈਣ ਭਰਾਵਾਂ ਨੂੰ ਤੰਦਰੁਸਤੀ ਦੇਵੇ ਸਿਹਤ ਦੇਵੇ ਬਿਮਾਰਾਂ ਨੂੰ ਸ਼ਿਫਾ ਦੇਵੇ ਜਿਹੜੇ ਕੋ ਬੇਰੋਜ਼ਗਾਰ ਆ ਅੱਲਾ ਤਾਲਾ ਰੋਜ਼ਗਾਰ ਸੀਲਾ ਦੇਵੇ ਜਿਹੜੇ ਕੋ ਬੇਉਲਾਦ ਅੱਲਾ ਤਾਲਾ ਨੇ ਕੁਰਸਾਲੀਆ ਔਲਾਦ ਦੇਵੇ ਅਤੇ ਜਿੰਨੀ ਵੀ ਜਿਹੜਾ ਬੇਕਾਰ ਵਾ ਅੱਲਾ ਤਾਲਾ ਨੂੰ ਬੈਠਣ ਦਾ ਘਰ ਦੇਵੇ ਜਿਹੜਾ ਬਿਮਾਰ ਆ ਅੱਲਾ ਤਾਲਾ ਨੂੰ ਕਾਮਲੇ ਸ਼ਿਫਾ ਦੇਵੇ ਅਤੇ ਜਿੰਨੀ ਵੀ ਯੂਟਿਊਬ ਫੈਮਿਲੀ ਅੱਲਾ ਪਾਕ ਸਭ ਨੂੰ ਤੰਦਰੁਸਤੀ ਸਿਹਤ ਦੇਵੇ ਫਿਰ ਮਿਲਾਂਗੇ ਨੈਕਸਟ ਵੀਡੀਓ ਵਿੱਚ ਸਾਨੂੰ ਇਜਾਜ਼ਤ ਅੱਲਾ ਹਾਫਿਜ਼।